Jocelyn, bye-bye. ਹਾਂਜੀ ਜਿਹੜਾ ਸੰਤਰਾ ਬੀਜਿਆ ਸੀ ਉਹ ਅਜੇ ਨਹੀਂ ਹੋਣਾ ਪੁੱਤ ਜਦੋਂ ਤੁਸੀਂ ਜੁਲਾਈ ਵਿੱਚ ਆਓਗੇ ਫੇਰ ਹੋਊਗਾ ਇੱਥੇ ਵੀ ਸੈਂਟਰ ਵਿੱਚ ਸੰਤਰਾ ਹਾਂ ਵੈਸੇ ਵੀ ਕਿ ਦੋ ਬੀਜਾ ਹੀ ਦੋ ਬੀਜਾ ਹੀ ਆਵੇ ਦੇਖਣਾ ਉਹ ਤੈਨੂੰ ਖਾਵਾਂ ਜਾ ਉਹਦਾ ਕੀ ਸੰਤਰੇ ਦਾ ਦਰਖਤ ਬੀਜਿਆ ਹੀ ਹਾਂ ਹਾਂ ਉਹ ਨਿਕਲਿਆ ਹੀ ਨਹੀਂ ਉਹ ਪਤਾ ਨਹੀਂ ਕਿੱਥੇ ਤੇ ਚਿੜੀਆਂ ਨਾ ਖਾ ਜਾਊ ਨਹੀਂ ਨਹੀਂ ਹੈ ਵੀ ਤਾਂ ਨਿਕਲ ਜਾਈ ਆ ਓਏ ਹਾਈ ਕਿ ਨਹੀਂ ਬੂਟਾ ਜਿਹਾ ਨਹੀਂ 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 ਬੂਟਾ ਨਹੀਂ ਏਡੀ ਥੋੜਾ ਨਹੀਂ ਹੋਣਾ ਹੂੰ ਇਹ ਤਾਂ ਇਧਰੋਂ ਆਇਆ ਬੂਟਾ ਜਿਹਾ ਨਹੀਂ ਪਰਸੋਂ ਠੀਕ ਹੈ ਨਾ